ਉਹ ਮਿੱਠੂ ਸਾਡਾ ਕਿੱਥੇ ਖਾਣ ਡਿਆ ਫਿਰੋ ਸੰਦਾਂ ਦੇ ਉੱਤੇ? ਆ ਵੇਖੋ ਪਿੰਟੂ, ਹੁਣ ਭੁੱਖ ਲੱਗੀ ਹੋਣੀ, ਇੱਧਰ ਨੂੰ ਵੇਖਣਾ ਇਹਨੇ। ਮਿੱਠੂ ਪਿੰਟੂ, ਓਏ ਫਿਰ ਥੱਲੇ ਡਿੱਗ ਗਈ। ਮਿੱਠੂ ਆ ਸਾਡਾ ਮਿੱਠੂ ਪਿੰਜਰੇ ਦੇ ਉੱਤੇ ਚੜ ਕੇ ਡਿਆ ਮਿੱਠੂ ਮਿੱਠੂ ਬੋਲਣ। ਆ ਪਿੰਟੂ ਨੇ ਫਿਰ ਸੁੱਟ ਲਿਆ ਥੱਲੇ ਪਾਪਾ। ਬੋਲੋ ਮਿੱਠੂ ਬੇਟੇ, ਭੁੱਖ ਨਹੀਂ ਲੱਗੀ ਮਿੱਠੂ? ਭੁੱਖ ਨਹੀਂ ਲੱਗੀ ਤੈਨੂੰ? ਕੀ ਨੀਂਦ ਆਈ ਆ? ਮਿੱਠੂ ਪਿੰਟੂ ਸਗੋਂ ਉੱਪਰ ਖਾਣ ਡਿਆ ਵਾ। ਪਿੰਟੂ ਸਾਡੇ ਨੇ ਖਾ ਲਿਆ ਈ ਤੇ ਉਹ ਪਹਿਲਾਂ ਹੀ ਬੋਲੀ ਜਾਂਦਾ, ਉਹ ਖਾ ਪੀ ਕੇ ਵਿਹਲਾ ਹੋ ਗਿਆ ਵਾ। ਪਿੰਟੂ ਨੇ ਖਾ ਲਈ ਚੀਜ਼ੀ ਤੇ ਤੂੰ ਤੂੰ ਗਾਣੇ ਗਾਉਣ ਡਿਆ, ਤੂੰ ਗੀਤ ਗਾਉਣ ਡਿਆ। ਮਿੱਠੂ ਸਾਡਾ ਗੀਤ ਗਾਉਣ ਡਿਆ, ਮਿੱਠੂ ਮਿੱਠੂ ਇਹ ਮਿੱਠੂ ਮਿੱਠੂ ਤੂੰ ਮਿੱਠੂ ਮਿੱਠੂ ਬੋਲਣ ਡਿਆ। ਮਿੱਠੂ ਰੋਟੀ ਦੋ, ਮਿੱਠੂ ਰੋਟੀ ਦੋ। ਰੋਟੀ ਖਾਣੀ ਆ?
ਰੋਟੀ ਖਾਣੀ ਮਿੱਠੂ? ਮਿੱਠੂ ਕੀ ਆਂਦਾ? ਮਿੱਠੂ ਕੀ ਕਹਿੰਦਾ? ਹੈਂ ਬਾਹਰ ਬਹਿਣਾ ਵਾ, ਬਾਹਰ ਬਿਠਾਵਾ, ਬਾਹਰ ਰੱਖਦਾ ਪਿੰਜਰਾ ਮਿੱਠੂ, ਵਿਹੜੇ ਵਿੱਚ ਰੱਖਦਾ ਪਿੰਜਰਾ? ਉੱਥੇ ਬਾਹਰ ਗਰਮੀ ਹੈਗੀ ਆ, ਆ ਗਰਮੀ ਲੱਗਦੀ ਬਾਹਰ। ਬਾਹਰ ਨੂੰ ਕਹਿਣ ਡਿਆ, ਤੰਗ ਹੋ ਡਿਆ ਸੀ ਬੋਲਣ, ਮੈਨੂੰ ਬਾਹਰ ਬਿਠਾਓ। ਫੋਨ ਖਾਊਗਾ, ਬਾਹਰ ਨੂੰ ਡਿਆ ਸੀਗਾ ਕਿ ਮੈਨੂੰ ਵਿਹੜੇ 'ਚ ਬਿਠਾਓ। ਬਹਿ ਗਿਆ ਹੁਣ, ਹੁਣ ਲੱਗ ਗਈ ਭੁੱਖ? ਆ ਵੇਖੋ, ਮੈਨੂੰ ਬਾਹਰ ਰੱਖੋ ਤੁਸੀਂ ਅਤੇ ਵਿਹੜੇ ਵਿੱਚ, ਅਤੇ ਵਿਹੜੇ ਵਿੱਚ ਇਹ ਹੈ ਨਾ ਬਾਹਰੋਂ ਫਿਰ ਆਵਾਜ਼ਾਂ ਆਉਂਦੀਆਂ ਹੋਰ ਵੀ ਮਿੱਠੂਆਂ ਦੀਆਂ, ਅਤੇ ਹੋਰ ਵੀ ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ, ਕਿਤੇ ਕੰਨੀ ਆਵਾਜ਼ਾਂ ਪੈਂਦੀਆਂ। ਹੈਨਾ ਆਪੇ ਭੁੱਖ ਲੱਗ ਗਈ, ਪਿੰਜਰੇ ਉੱਤਰ ਆਇਆ, ਬਾਹਰ ਰੱਖਣ ਦੀ ਦੇਰ ਹੋਈ ਪਿੰਜਰਾ ਤਾਂ ਭੁੱਖ ਲੱਗ ਗਈ। ਬੋਲ ਕੇ ਦੱਸਿਆ ਕਰ ਕਿ ਮੈਨੂੰ ਬਾਹਰ ਰੱਖੋ ਮੇਰਾ ਪਿੰਜਰਾ, ਹੈ ਮਿੱਠੂ? ਮਿੱਠੂ ਵਿਹੜੇ ਵਿੱਚ ਖੁਸ਼ ਰਹਿੰਦੇ ਨੇ, ਅੰਦਰ ਫਿਰ ਇਹਨਾਂ ਲੱਭਦਾ ਘੱਟ ਆ। ਹੁਣ ਭੁੱਖ ਲੱਗ ਗਈ ਆ, ਬੋਲੇ ਪਿੰਟੂ ਨੂੰ ਉੱਤੇ ਦਰਵਾਜ਼ੇ ਦੇ ਉੱਤੇ ਬਹਿ ਕੇ ਰੋਸ਼ਨ ਦਾਨ 'ਤੇ ਉਹਨੂੰ ਦਿੱਤੀ ਉਹ ਇੱਕ ਕਚਰੀ ਉਹਦੀ ਗੱਬੂ ਗੋਛੇ ਦੀ, ਤਾਂ ਉਹਨੇ ਖਾ ਲਈ ਆ, ਅਤੇ ਹੁਣ ਦਾਣੇ ਲੱਗ ਪਿਆ ਖਾਣ। ਉਹ ਉੱਤੇ ਬੈਠਾ ਕਿੱਥੇ ਆ? ਆ ਵੇਖੋ, ਖਾ ਪੀ ਕੇ ਤਾਂ ਦਰਵਾਜ਼ੇ ਦੇ ਉੱਤੇ ਚੜ੍ਹ ਗਿਆ। ਪਿੰਟੂ ਪਿੰਟੂ ਪੈਪ ਡਿਆ ਪਾਣੀ ਦੇ ਟੁੱਕਣ, ਪਾਣੀ ਵਾਲੀ ਪੈਪ, ਏਸੀ ਦੀ ਪੈਪ ਡਿਆ ਟੁੱਕਣ ਪਾਣੀ ਵਾਲੀ, ਜੇ ਥਾਣੇ ਪਾਣੀ ਆਉਂਦਾ ਵਾ ਉਹ ਦਰਵਾਜ਼ੇ ਦੇ ਉੱਤੇ ਟੁੱਕਦਾ ਵਾ, ਤਾਂ ਹੁਣ ਵੇਖਿਆ ਹੀ ਮੈਂ ਅਤੇ ਟੁੱਕਣ ਡਿਆ। ਆ ਵੇਖੋ ਇੱਥੋਂ ਟੁੱਕਣ ਡਿਆ ਹੈ। ਪਿੰਟੂ ਤੂੰ ਨਾ ਸਿੱਧਾ ਕੰਮ ਕਰਿਆ ਕਰ, ਤੂੰ ਪੁੱਠੇ ਕੰਮ ਕਰਦਾ ਹੁੰਦਾ, ਕਦੀ ਕੁਛ ਟੁੱਕ ਤਾਂ ਕਦੀ ਕੁਛ ਟੁੱਕ, ਤੈਨੂੰ ਜਿਹੜੀ ਆਦਤ ਪਈ ਚੀਜ਼ਾਂ ਟੁੱਕਣ ਦੀ। ਹੁਣ ਆ ਕੇ ਤਾਂ ਉੱਤੋਂ ਦਰਵਾਜ਼ੇ ਤੋਂ ਉੱਤਰ ਕੇ ਤਾਂ ਆ ਬਹਿ ਗਿਆ ਜੀ, ਅਤੇ ਹੁਣ ਉਹਦਾ ਵੀ ਢਿੱਡ ਭਰ ਗਿਆ ਜੀ। ਬਸ ਇੰਨਾ ਕਿ ਇਹਨਾਂ ਨੇ ਖਾਣਾ ਹੁੰਦਾ ਥੋੜ੍ਹਾ ਜਿਹਾ, ਅਤੇ ਬਾਕੀ ਤਾਂ ਇਹਨਾਂ ਨੂੰ ਖਰਾਬ ਵੀ ਕਰਨਾ ਹੁੰਦਾ, ਖਰਾਬ ਕਰ ਕਰ ਸੁੱਟੀ ਜਾਂਦੇ ਬਾਕੀ ਚੀਜ਼।
ਖਾਣ ਵਾਲੀਆਂ ਚੀਜ਼ਾਂ। ਮਿੱਠੂ ਢਿੱਡ ਭਰ ਗਿਆ, ਬਸ ਬਸ ਇੰਨਾ ਕੀ, ਬਸ ਇੰਨਾ ਕੀ ਖਾਂਦੇ ਆ। ਚਲੋ ਆਹ ਵੇਖੋ ਦਰਵਾਜ਼ਿਆਂ ਦੇ ਕਿੱਦਾਂ ਇਹਨਾਂ ਨੇ ਰੋਣ ਲਾ ਛੱਡੇ ਆ, ਸਾਰੇ ਲਾ ਛੱਡਿਆ ਵੇਖੋ ਰੋ ਕਿੱਦਾਂ। ਮਿੱਠੂ ਬਸ ਹੁਣ ਨਹੀਂ ਇਹਨਾਂ ਨੂੰ ਬੋਲਣਾ।